थोड़ा जिहा उच्चा बोलना पैना है क्योंकि गाने बड़े उच्चे लगे ने पर वाल सारे वाल नाल उड़ गए ने इत्थे हुण काफी पीण बैठा ते ऐ ने केस केस टुटा ने मार दियो केस जिहा लिया तुसां बिलकुल ध्यान नहीं करना कश्तियां और ए पिछे शहर दियां बिल्डिंगा ते कारां भी उत्ते जाके चढ़ के खलोतियां और ए जनाब अज़रबैजान दा झंडा ते ए जिहड़े जामनू रंग दे परदे ने तंबू कनातां जिहड़ियां लगियां ने इहदे विच किते फार्मूला 1 रेसिंग दे ट्रैक ने उत्थों लोकी टिकटां लै के जा रहे ने ते ए जनाब फुल स्विंग दे विच झंडा बिल्डिंग्स विखाने की कोशिश कर रहे हैं पता नहीं कैमरा कैप्चर करता पाया कि नहीं अज बड़ा हेजी जहा मौसम है बड़े दूर ने बिल्डिंग्स से धुंध जी च फसियां ने लेकिन उनकी शेप बड़ी वधिया और सोहनी है एक बहुत बड़ा मॉल है जिहड़ा कि तुसी क्लिप विच वेखोगे और इस पासे पानी पानी है दूर तक समुद्र है सफाई इस तरह की है कि मतलब घर च भी शायद घट ही कोई करता हो कबूतर वेख के बिठा करते हैं पे कोई छापर उड़ता नहीं दिसेगा कोई सिगरट का टोटा कोई जूस का डब्बा किसी ने पटाखे की तरह नहीं पाड़िया और जोड़े डस्टबिन ने वह भी इंज डिजाइन करके धरे ने कि साढ़े होंगे कि यूज में लिखा होंगे या खट्टे रंग का होंगे या बड़ा अजीब जहा आम नॉट डीग्रेडिंग लाइक साउथ एशियन कंट्रीज बट इट इज़ अ डिफरेंस साफ जगह सारे थावे होंगे ने लेकिन गंदिया भी होंगे ने यह तो हाले तक तो गंदा एरिया मैं नहीं एक्सप्लोर किया कुछ दिसिया तो मैं तुम्हें जरूर दसागा डाउन टाउन जाके वेखागा उत्थे कोई हो सकता कोई एरिया इस तरह के हो समुंदर का कंडा मैं पहला वेख लीए हवा बड़ी ही तेज आ रही होनी है मैं लगता है कि मैं होर उच्चा बोलना चाहिए और हवा ना सारे वाल उड़ते हैं पे क्लिप बड़ा लंबा होंगे पे तो हूँ उधर जाके वेख साढ़े उत्थे ना इंज दे रिमोट गड्डिया खोलने वास्ते होंगे ने इतने इन्होंने टोकन नंबर देता रोटी वास्ते ऑर्डर किया और 72 लिखा है सो नंबर सारे खतरनाक ही लभ रहे हैं मैं भावें 71 हो भावें 69 हो सो ए सामने रेस्टोरेंट रमीज वाले ने खोलिया हूँ चाचू रमीज पता नहीं कदों रोटी देंगे ने टोकन लैके बैठा वा वेखने की करते हैं अन्न पानी का टाइम हो गया तो अज ए कोई शह लई है लगता कि कोई ट्रडिशनल शह है कोफ्ता कोफ्ता इनू कहिंदे ने बाबा रमीज का कोफ्ता ए दी शेप गर्मा गर्म सो लैट्स ट्राई इट एंड फील भैया कबाब के कोल की चीज़ लग रही लेकिन सॉस थोड़ी जी होर है चलो कुकर कर लीए तो फिर बाकू दे अंदरून जा वड़े हैं जिमें लाहौर का अंदरून या बहुत पुराने शहर वॉल सिटीज़ जो होंगे ने तो उन्होंने
ਇੰਝ ਦੀਆਂ ਗਲੀਆਂ, ਪੁਰਾਣੇ ਆਰਕੀਟੈਕਚਰ ਔਰ ਸਾਰਾ ਕੁਝ ਹੁੰਦਾ। ਇਸੇ ਤਰ੍ਹਾਂ ਦੀ ਇੱਕ ਕਹਿ ਵਗਦੀ ਗਲੀ ਇਹਨਾਂ ਦੀ, ਔਰ ਉਹਦੇ ਵਿੱਚ ਹੁਣ ਮੈਂ ਫਿਰਨਾ ਪਿਆ, ਤੁਹਾਨੂੰ ਬਿਲਡਿੰਗਸ ਸਾਰੀਆਂ ਚੀਜ਼ਾਂ ਨਜ਼ਰ ਆ ਰਹੀਆਂ ਹੋਣਗੀਆਂ। ਸੋ ਵੇਖਦੇ ਹਾਂ ਅੱਗੇ ਕਿਹੜੀ ਹੋਰ ਪੁਰਾਣੀ ਬਿਲਡਿੰਗ ਨਜ਼ਰ ਆਉਂਦੀ ਜਾਂ ਕੀ ਨਜ਼ਰ ਆਉਂਦਾ। ਸਾਰੀਆਂ ਇੱਟਾਂ ਉੱਟਾਂ ਤੋਂ ਤੁਹਾਨੂੰ ਅੰਦਾਜ਼ਾ ਜ਼ਰੂਰ ਹੋ ਰਿਹਾ ਹੋਵੇਗਾ ਕਿ ਇਹ ਪੁਰਾਣਾ ਸ਼ਹਿਰ, ਲੇਕਿਨ ਇਹ ਸਾਫ਼ ਹੈ, ਗੰਦਾ ਨਹੀਂ ਹੈ। ਇਹਦੇ ਵਿੱਚ ਗੈਸ ਦੇ ਮੀਟਰਾਂ ਦੇ ਪੈਪ ਨਜ਼ਰ ਨਹੀਂ ਆ ਰਹੇ, ਬਿਜਲੀ ਦੇ ਮੀਟਰ ਨਹੀਂ ਲਮਕ ਰਹੇ, ਔਰ ਹੋਰ ਕੂੜਾ ਛੂੜਾ ਨਹੀਂ ਹੈ। ਵੈਲ ਮੇਨਟੇਨਡ, ਔਰ ਯਾਨੀ ਰੈਨੋਵੇਟ ਵੀ ਕਰਦੇ ਰਹਿੰਦੇ ਨੇ ਤਾਂ ਕਿ ਉਹ ਸਟੇਬਲ ਰਹੇ, ਲੋਕ ਵਿੱਚ ਵੱਸਦੇ ਨੇ, ਰਹਿੰਦੇ ਨੇ। ਸੋ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਨੇ ਗਲੀਆਂ ਇਹਨਾਂ ਦੀਆਂ ਅੰਦਰ ਵਾਲੀਆਂ। ਪਤਾ ਨਹੀਂ ਹੁਣ ਇਹ ਲੰਡਾ ਹੈ ਕਿ ਕੀ ਹੈ, ਲੇਕਿਨ ਬਹੁਤ ਪੁਰਾਣੀਆਂ ਚੀਜ਼ਾਂ ਧਰੀਆਂ ਨੇ, ਜਿਵੇਂ ਸਾਡੇ ਉੱਥੇ ਵੀ ਵੇਚਣ ਵਾਸਤੇ ਹੁੰਦੀਆਂ ਨੇ। ਇਹ ਚਰਖਰਾ ਜਿਹੜਾ ਨਾ, ਇਹ ਵੀ ਪਿਆ ਤੰਦ, ਜਿਹੜੀ ਹੈ ਤੰਦ ਨਾਲ ਤਾਣੀ, ਉਹ ਵਾਲਾ ਹਿਸਾਬ। ਅਤੇ ਇਹ ਵੀ ਗਲੀ ਵੇਖੋ ਕਿਵੇਂ ਚੱਲਦੀ ਪਈ, ਕਿ ਇਹ ਇੱਕ ਟ੍ਰੈਡੀਸ਼ਨਲ ਗੇਮ ਬਾਬੇ ਖੇਡਣ ਡੇ ਨੇ, ਬੈਕ ਦੋ ਦਾਣੇ ਸੁੱਟ ਕੇ ਅਤੇ ਅੱਗੇ ਗੋਟੀ ਟੋਰੀ ਦੀ ਹੈ। ਇਹ ਕੋਈ ਕਾਰਟੂਨਿਸਟ ਹੈਗਾ ਜਾਂ ਜੋ ਵੀ ਹੈ। ਸੋ ਵਧੀਆ ਗਲੀ ਹੈ, ਗਾਣੇ ਗੁਣੇ ਲੱਗੇ ਨੇ, ਅਤੇ ਇਹ ਕੋਈ ਟ੍ਰੈਡੀਸ਼ਨਲੀ ਕੋਈ ਬੀਬੀ ਦਿਸ ਪਈ ਹੈ, ਲਹਿੰਗਾ ਪਾ ਕੇ ਨਾ, ਵਲੀਮੇ ਵਾਲਾ। ਇਹ ਵੀ ਇਹਨਾਂ ਦੀਆਂ ਟੋਪੀਆਂ ਟ੍ਰੈਡੀਸ਼ਨਲ, ਇਹ ਜਿਹੜੀਆਂ ਨੇ ਇਹ ਕਹਾਂਦੀਆਂ ਨੇ ਟ੍ਰੈਡੀਸ਼ਨਲ। ਇਹ ਤੁਹਾਨੂੰ ਵਿਖਾ ਦਿੰਦੇ ਹਾਂ ਨੇੜੇ ਹੋ ਕੇ, ਇਹ ਜਿਹੜੀਆਂ ਤੁਸੀਂ ਥੋੜ੍ਹਾ ਰੂਸੀ ਸਟਾਈਲ ਦੀਆਂ ਹੀ ਨੇ, ਵੇਖੀਆਂ ਹੋਣਗੀਆਂ ਪਹਿਲੇ ਵੀ। ਐਂਟੀਕਸ ਦੀ ਕੋਈ ਸ਼ੋਪ ਹੈਗੀ ਹੈ, ਔਰ ਇਹ ਉਹ ਫੇਮਸ ਟਾਵਰ ਹੈ ਜਿਹੜਾ ਕਿ ਤੁਹਾਨੂੰ ਰਿਕਮੈਂਡ ਕੀਤਾ ਜਾਂਦਾ ਵੇਖਣ ਵਾਸਤੇ ਜਦੋਂ ਵੀ ਤੁਸੀਂ ਅਜ਼ਰਬਾਈਜਾਨ ਦੇ ਟੂਰ ਦੇ ਬਾਰੇ ਸੋਚਦੇ ਹੋ, ਕੋਈ ਪੰਫਲੇਟ ਪੜ੍ਹਦੇ ਹੋ, ਕੋਈ ਇਨਫੋਰਮੇਸ਼ਨ ਲੈਂਦੇ ਹੋ। ਅਤੇ ਇੱਥੇ ਪਹੁੰਚ ਗਿਆ ਹੁਣ ਅੰਦਰ ਜਾ ਕੇ, ਬਾਕੀ ਸਾਈਡਾਂ ਤੋਂ ਵੀ ਵੇਖਣਾ ਵਾ ਕੀ ਹੈ, ਕੀ ਇਹਦੀ ਹਿਸਟਰੀ ਔਰ ਬਾਕੀ ਸਾਰੀਆਂ ਚੀਜ਼ਾਂ ਨੇ। ਬਾਹਰ ਵਾਲਾ ਮੰਜ਼ਰ ਤਾਂ ਐਵ ਹੈ, ਇਹਨੂੰ ਵੇਖੋ ਤਾਂ ਤੁਹਾਨੂੰ ਲੱਗੇਗਾ, ਥੋੜ੍ਹਾ ਜਿਹਾ ਪੜ੍ਹ ਸਕੋਗੇ, ਕਾਰਵਾਨ ਸਰਾਏ ਗਈ ਹੈ, ਯਾਨੀ ਕਾਰਵਾਨ ਜਦੋਂ ਤੁਰਦੇ ਸਨ ਅਤੇ ਉਹਨਾਂ ਦੀ ਇਹ ਸਰਾਹ ਬਣੀ ਹੈ ਜਿੱਥੇ ਉਹ ਰੈਸਟ ਕਰਦੇ ਸਨ ਜਾਂ ਜੋ ਵੀ ਹੈ। ਪਰ ਹੁਣ ਸਰਾਹ ਦੀ ਥਾਵੇਂ ਕੋਈ ਬ੍ਰੈਕਫਾਸਟ ਦੀ ਥਾਂ ਕੋਈ ਰੈਸਟੋਰੈਂਟ ਬਣ ਗਿਆ। ਇਹ ਸਾਹਮਣੇ ਸ਼ੀਸ਼ਾ ਪਿਆ ਅਤੇ ਇਹ ਜਨਾਬ ਇਹਦੀਆਂ ਕੁਰਸੀਆਂ ਸ਼ੁਰਸੀਆਂ ਇਹ ਉਹ ਪੂਰਾ ਸੈਟਅਪ ਬਦਲ ਦਿੱਤਾ ਗਿਆ, ਔਰ ਥੱਲੇ ਰੋਟੀ ਪਾਣੀ ਦਾ ਵੀ ਇੰਤਜ਼ਾਮ ਕਰ ਦਿੱਤਾ ਗਿਆ। ਲੇਕਿਨ ਓਰੀਜਨਲੀ ਇੱਥੇ ਕਾਰਵਾਨ ਠਹਿਰਦੇ ਸਨ, ਰੈਸਟ ਰੁਸਟ ਮਾਰਦੇ ਸਨ, ਟ੍ਰੈਡੀਸ਼ਨਲੀ ਜੋ ਵੀ ਇੱਕ ਕਹਾਣੀ ਹੁੰਦੀ ਹੈ। ਲਓ ਜੀ, ਬਹੁਤਾ ਤਾਂ ਨਹੀਂ ਦਿਸਦਾ ਹੋਣਾ ਪਿਆ, ਲੇਕਿਨ ਇਹਦੇ ਥੱਲੇ ਜਿਹੜਾ ਟੋਏ ਜੇ ਨੇ ਅੱਗ ਸ਼ੱਗ ਬਾਲਣ ਦੇ, ਔਰ ਇਨਫੋਰਮੇਸ਼ਨ ਦੇ ਮੁਤਾਬਕ ਜਿਹੜਾ ਹੈ ਇਹ ਟਾਵਰ ਜ਼ੋਰੋਸਟਰੀਅਨ ਜਿਹੜੇ ਨੇ ਉਹਨਾਂ ਦੀ ਇਬਾਦਤ ਦੀ ਜਗ੍ਹਾ ਸੀ, ਜਿਨ੍ਹਾਂ ਨੂੰ ਅਸੀਂ ਆਤਿਸ਼ਪ੍ਰਸਤ ਵੀ ਕਹਿ ਦਿੰਦੇ ਹਾਂ ਆਪਣੇ ਪਾਕਿਸਤਾਨ ਵਿੱਚ। ਪਰ ਉੱਤੇ ਕਰਕੇ 7 ਕੁ ਇਹਦੇ ਮੋਹਰੇ ਨੇ ਜਿਹਦੇ 'ਚੋਂ ਅੱਗ ਨਿਕਲਦੀ ਸੀ, ਔਰ 7 ਆਸਮਾਨਾਂ 'ਤੇ ਉਹਨਾਂ ਦਾ ਵੀ ਯਕੀਨ ਹੈ ਕਿ ਉਸ ਤੋਂ ਬਾਅਦ ਸ਼ਾਇਦ ਜੰਨਤ ਵਗੈਰਾ ਦਾ ਸਿਲਸਿਲਾ ਜੋ ਵੀ ਹੈ। ਅਤੇ ਇਹ ਉਹ ਏਨਸ਼ੀਅੰਟ ਜੀ ਜਗ੍ਹਾ ਜਿਹੜੀ ਰਿਕਮੈਂਡ ਕੀਤੀ ਜਾਂਦੀ ਹੈ ਵੇਖਣ ਵਾਸਤੇ। ਇਹ ਤੁਹਾਨੂੰ ਸਾਰਾ ਨਜ਼ਰ ਆ ਰਿਹਾ ਹੋਣਾ ਕਿ ਪੁਰਾਣਾ ਪੱਥਰ ਅਤੇ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਮੌਜੂਦ ਹੈਗੀਆਂ ਨੇ। ਸੋ ਇੱਥੇ ਜਦੋਂ ਇਸਲਾਮ ਤੋਂ ਪਹਿਲੇ ਇਰਾਨੀਅਨ ਸਨ, ਜ਼ਰਤੁਸ਼ਤ, ਆਤਿਸ਼ਪ੍ਰਸਤ ਵਗੈਰਾ, ਅਤੇ ਉਹ ਇੱਥੇ ਇਬਾਦਤ ਵਗੈਰਾ ਕਰਦੇ ਸਨ ਅੱਗ ਬਾਲ ਕੇ। ਸੋ ਇਹ ਉਹ ਜਗ੍ਹਾ ਹੈਗੀ ਹੈ ਜੀ। ਪੂਰਾ ਮਾਡਲ ਬਣਿਆ ਹੋਇਆ ਸ਼ਹਿਰ ਦਾ ਲੋਹੇ ਦਾ, ਕਿ ਕਾਹਦਾ, ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੱਥੇ ਹੋ। ਇਹ ਹੁਣ ਗਾਈਡ ਜਿਹੜਾ ਦੱਸਦਾ ਪਿਆ ਕਿੱਧਰ ਕਿੱਧਰ ਜਾਣਾ। ਇਹ ਜਿੱਥੇ ਟਾਵਰ ਦੀ ਮੈਂ ਤੁਹਾਨੂੰ ਵੀਡੀਓ ਵਿਖਾਈ ਹੈ, ਇਹ ਉਹ ਬਣਿਆ ਹੋਇਆ ਦਾ ਟਾਵਰ। ਅਤੇ ਬਾਕੀ ਸਾਰੀ ਵਰਲਡ ਸਿਟੀ ਜਿਹੜੀ ਉਹ ਹੈਗੀ ਹੈ, ਕਾਫੀ ਆਸਾਨੀ ਹੈ। ਅਤੇ ਬਾਕੀ ਲੋਕਾਂ ਨੂੰ ਕਰਨਾ ਚਾਹੀਦਾ ਜਿਨ੍ਹਾਂ ਦੇ ਸ਼ਹਿਰ ਦੇ ਵਿੱਚ ਵਰਲਡ ਸਿਟੀ ਹੈਗੀ, ਅਤੇ ਟੂਰਿਜ਼ਮ ਨੂੰ ਅਗਰ ਪ੍ਰਮੋਟ ਕਰਨਾ। ਅਤੇ ਇਹ ਹੁਣ ਗਾਈਡ ਵਗੈਰਾ ਇਹਨਾਂ ਨੂੰ ਕਰ ਰਹੇ ਨੇ ਗੋਰਿਆਂ ਸ਼ੋਰਿਆਂ ਨੂੰ, ਅਤੇ ਮੇਰੀ ਔਰ ਇਹਦੀ ਆਵਾਜ਼ ਮਰਜ ਮੁਰਜ ਕਰ ਰਹੀ ਹੈ, ਰੱਬ ਜਾਣੇ ਕਿੰਨੀ ਕੁ ਤੁਹਾਨੂੰ ਆਈ ਹੈ ਅਤੇ ਕਿੰਨੀ ਕੁ ਨਹੀਂ। ਅਤੇ ਬਾਕੀ ਇਹ ਵੇਖੋ, ਇੱਕ ਇਹਨਾਂ ਨੇ ਗੁੱਟ ਜਿਹਾ ਬਿਠਾਇਆ, ਬਾਬਾ ਜੀ ਦਾ ਨੱਕ ਫਿਸ ਗਿਆ, ਅਤੇ ਇਹ ਵੈਸੇ ਹੀ ਮੰਗੋਲ ਲੱਗ ਰਹੇ ਨੇ, ਪਤਾ ਨਹੀਂ ਕੀ ਇਹਨਾਂ ਦਾ ਹਿਸਾਬ ਹੈ।
ਸੋ ਇਹ ਨਾ ਕੋਈ ਏਨਸ਼ੀਅੰਟ ਕਿਸਮ ਦਾ ਜ਼ੋਰੋਸਟ੍ਰੀਅਨ ਸ਼ਾਇਦ ਬਣਾਇਆ ਜਾਂ ਕੀ ਬਣਾਇਆ ਹੈ ਉਹ ਹੋ ਗਿਆ। ਲਓ ਜੀ ਮੇਰੇ ਪਿੱਛੇ ਇਸ ਟਾਈਮ ਓਪਨ ਮਿਊਜ਼ੀਅਮ ਹੈਗਾ ਔਰ ਪਿੱਛੇ ਤੁਹਾਨੂੰ ਕਬਰ ਦੀ ਸ਼ੇਪ ਦੀਆਂ ਕੁਝ ਚੀਜ਼ਾਂ ਨਜ਼ਰ ਆ ਰਹੀਆਂ ਨੇ ਜਿਨ੍ਹਾਂ 'ਤੇ ਅਰਬਿਕ ਲਿਖੀ ਹੈ ਔਰ ਜਦੋਂ ਅਰਬੀ ਖਲੀਫਾ ਵਗੈਰਾ ਹੁੰਦੇ ਸਨ ਕੈਲਫਿਟ ਵਗੈਰਾ ਸੀ ਉਸ ਦੌਰ ਦੀ ਇਹ ਨਿਸ਼ਾਨੀ ਦੱਸੀ ਜਾਂਦੀ ਹੈ ਔਰ ਇਹ ਪਿੱਛੇ ਇੱਕ ਜਿਹੜਾ ਸਟੋਨ ਤੁਹਾਨੂੰ ਨਜ਼ਰ ਆ ਰਿਹਾ ਮੇਰੀ ਉਂਗਲ ਦੇ ਬਿਲਕੁਲ ਸਾਹਮਣੇ ਇਹ ਸਟੋਨ ਏਜ ਦੇ ਜ਼ਮਾਨੇ ਦਾ ਪੱਥਰ ਹੈ ਜਿਹਦੇ ਉੱਤੇ ਕਾਰਵਿੰਗ ਹੋਈ ਹੈ ਜਿਵੇਂ ਤੁਹਾਨੂੰ ਗਾਰਾਂ ਦੇ ਵਿੱਚ ਨਜ਼ਰ ਆਉਂਦੀ ਹੈ ਔਰ ਉਸ ਤੋਂ ਪਿੱਛੇ ਕੋਈ ਢੱਗੇ ਜੇ ਬਣੇ ਨੇ ਉਹ ਵੀ ਬਹੁਤ ਪੁਰਾਣੇ ਲੇਕਿਨ ਇਸਲਾਮਿਕ ਦੌਰ ਦੇ ਹੈਗੇ ਨੇ ਔਰ ਪਿੱਛੇ ਵੀ ਕੁਝ ਪੱਥਰ ਵਗੈਰਾ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਅਗਰ ਮੈਂ ਇਹਨਾਂ ਨੂੰ ਦਾ ਸੈੱਟ ਕਰਨ ਦੀ ਕੋਸ਼ਿਸ਼ ਕਰਾਂ। ਹੁਣ ਸ਼ਾਇਦ ਜ਼ਿਆਦਾ ਕਲੈਰਿਟੀ ਨਾਲ ਨਜ਼ਰ ਆ ਰਿਹਾ ਹੋਏਗਾ ਕੰਧਾਂ ਦੇ ਉੱਤੇ ਸਿੱਲਾਂ ਲੱਗੀਆਂ ਨੇ ਉਹਨਾਂ 'ਤੇ ਵੀ ਅਰਬਿਕ ਲਿਖੀ ਹੋਈ ਹੈ। ਸੋ ਮੁਖਤਲਿਫ ਥਾਵਾਂ ਤੋਂ ਖੁਦਾਈਆਂ ਕਰਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਲੱਭੀਆਂ ਔਰ ਜਿਹੜਾ ਜਿਹੜਾ ਦੌਰ ਗੁਜ਼ਰਿਆ ਇਚਰੀ ਸ਼ਹਿਰ ਦੇ ਵਿੱਚ ਉਹਨਾਂ ਦੀਆਂ ਚੀਜ਼ਾਂ ਇਕੱਠੀਆਂ ਕਰਕੇ ਇੱਥੇ ਇਹ ਮਿਊਜ਼ੀਅਮ ਓਪਨ ਬਣਾ ਦਿੱਤਾ ਗਿਆ। ਅੰਦਰ ਨਹੀਂ ਜਾ ਸਕਦੇ ਬਿਲਕੁਲ ਐਜ ਦੇ ਉੱਤੇ ਬੈਠਾ ਵਾਂ ਅੱਗੇ ਇਹਨਾਂ ਨੇ ਸੰਗਲ ਜਿਹਾ ਲਾਇਆ ਲੇਕਿਨ ਬੇਸਿਕਲੀ ਇਹ ਸੋਰਟ ਆਫ ਕਾਫੀ ਜ਼ਿਆਦਾ ਹਿਸਟਰੀ ਦੀ ਅਮੈਲਗਮੇਸ਼ਨ ਹੈ ਇਚਰੀ ਸ਼ਹਿਰ ਦੀ। ਇਹਨੂੰ ਇਚਰੀ ਸ਼ਹਿਰ ਕਿਹਾ ਜਾਂਦਾ ਜਿਵੇਂ ਅੰਦਰੂਨ ਲਾਹੌਰ ਦਾ ਲਫ਼ਜ਼ ਤੁਸੀਂ ਸੁਣਿਆ ਹੋਣਾ ਉਸ ਤਰ੍ਹਾਂ ਇਹਨੂੰ ਇਚਰੀ ਸ਼ਹਿਰ ਕਹਿੰਦੇ ਨੇ। ਸੋ ਇਚਰੀ ਸ਼ਹਿਰ ਦਾ ਓਪਨ ਮਿਊਜ਼ੀਅਮ ਹੈ ਵੀ ਜਿਹਦੇ ਵਿੱਚ ਕਾਫੀ ਜ਼ਿਆਦਾ ਹਿਸਟਰੀ ਹੈਗੀ ਹੈ ਮੋਟੀ ਮੋਟੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਲਓ ਜੀ ਉਧਰੋਂ ਨਿਕਲੇ ਹਾਂ ਅਤੇ ਹੁਣ ਇੱਕ ਹੋਰ ਪਤਲੀ ਜਿਹੀ ਗਲੀ ਹੈ। ਇਹ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈੱਡਫੋਨ ਜਿਹਾ। ਇਹ ਅਗਰ ਤੁਸੀਂ ਕਿਸੇ ਨੂੰ ਗਾਈਡ ਬਣਾਉਂਦੇ ਹੋ ਤਾਂ ਹੈੱਡਫੋਨ ਤੁਹਾਨੂੰ ਦੇ ਦਿੰਦੇ ਨੇ ਅਤੇ ਉਹ ਨਾਲ ਕਮੈਂਟਰੀ ਕਰਿਆ ਜਾਂਦਾ ਹੈੱਡਫੋਨ ਦੱਸਦਾ ਜਾਂਦਾ ਕਿ ਤੁਸੀਂ ਕਿੱਥੇ ਹੋ ਕਿਹੜੇ ਸਪੋਟ 'ਤੇ ਹੋ ਜਿਵੇਂ 6 ਨੰਬਰ ਕੋਈ ਦਰਵਾਜ਼ਾ ਵਗੈਰਾ ਅਤੇ ਉਹ ਤੁਹਾਨੂੰ ਦੱਸ ਦੇਗਾ। ਕੰਧਾਂ ਦੇ ਉੱਤੇ ਵੀ ਸਾਰੀ ਡਿਟੇਲ ਲਿਖੀ ਹੈ ਹਿਸਟਰੀ ਲਿਖੀ ਹੈ। ਹੁਣ ਇੱਕ ਇਹ ਵੇਖੋ ਮੁਲਤਾਨੀ ਵਟ ਐਵਰ ਦ ਵਰਡ ਇਜ਼ ਸੋ ਮੁਲਤਾਨੀ ਕਾਰਵਾਨ ਸੈਰੀ ਪਾਕਿਸਤਾਨ ਇਸਲਾਮ ਰਿਪਬਲਿਕਿਸਤਾਨ ਮੁਲਤਾਨ ਤੋਂ ਸਾਡਾ ਪੰਜਾਬ ਜਿਹੜਾ ਉਹ ਵੀ ਪਹੁੰਚ ਗਿਆ ਇੱਥੇ ਜਨਾਬ ਔਰ ਮੁਲਤਾਨ ਦੇ ਨਾਲ ਇਹਨਾਂ ਦਾ ਸਾਂਗਾ ਬੜਾ ਰਿਹਾ। ਉਹਦੀ ਵਜ੍ਹਾ ਇਹ ਕਿ ਮੁਲਤਾਨ ਜਿਹੜਾ ਹੈ ਉਹ ਸਿਲਕ ਰੂਟ ਦੇ ਉੱਤੇ ਪੈਂਦਾ ਸੀ ਔਰ ਇਹ ਜਿਹੜਾ ਇਹ ਵੀ ਸਿਲਕ ਰੂਟ ਦੇ ਨਾਲ ਹੀ ਕਿਤੇ ਪੈਂਦਾ ਸੀ ਮਤਲਬ ਕਿਤੇ ਨਾ ਕਿਤੇ ਨਾ ਦੀ ਕਨੈਕਟੀਵਿਟੀ ਸੀ ਤਜਾਰਤ ਦੇ ਕਰਕੇ ਅਤੇ ਉਹਦੇ ਕਰਕੇ ਇਹ ਲੋਕ ਮੁਲਤਾਨ ਨੂੰ ਜ਼ਰੂਰ ਜਾਣਦੇ ਨੇ। ਤੋ ਪੰਜਾਬ ਦਾ ਚਲੋ ਇੱਕ ਸ਼ਹਿਰ ਤਾਂ ਇਹਨਾਂ ਨੂੰ ਪਤਾ ਹੀ ਹੈ ਸਾਡੇ ਨਾਲ ਇਹਨਾਂ ਦਾ ਇਹ ਕਨੈਕਸ਼ਨ ਤਾਂ ਬਣ ਹੀ ਗਿਆ। ਸੋ ਬਾਕੀ ਅੱਗੋਂ ਫਿਰ ਇਹ ਬਿਲਡਿੰਗਸ ਵਗੈਰਾ ਨੇ ਉਹ ਸਾਰੀਆਂ ਚੀਜ਼ਾਂ ਨੇ। ਹੋਰ ਕੋਈ ਗਲੀ ਇੰਜ ਦੀ ਨਜ਼ਰ ਆਉਂਦੀ ਹੈ ਥੱਲੇ ਪੁਰਾਣੇ ਹੀ ਪੱਥਰ ਲੱਗੇ ਹੋਏ ਨੇ ਔਰ ਇਹ ਛੋਟੀਆਂ ਛੋਟੀਆਂ ਸ਼ੋਪਸ ਉਹ ਪਾਣੀ ਦੀ ਜਗ੍ਹਾ ਬਣੀ ਹੋਈ ਹੈ ਪਤਾ ਨਹੀਂ ਹੁਣ ਪਾਣੀ ਇੱਥੇ ਕਦੇ ਆਉਂਦਾ ਹੋਏਗਾ ਕਿਸੇ ਜ਼ਮਾਨੇ 'ਚ ਹੁਣ ਤਾਂ ਨਹੀਂ ਆਉਂਦਾ ਇਹ ਪੱਥਰ ਦਾ ਜੋ ਵੀ ਬਣਿਆ ਹੋਇਆ। ਸੋ ਇਹ ਟੋਟਲ ਕਹਾਣੀ ਫਿਲਹਾਲ ਕਿਉਂਕਿ ਉੱਚੀਆਂ ਨੀਵੀਆਂ ਰਾਹਾਂ ਨੇ ਇਸ ਲਈ ਸਾਹ ਚੜ ਗਏ। ਪੈਰੀ ਪਹਿਲਾਂ ਬੇਬੇ ਜੀ ਕੀ ਹਾਲ ਹੈ ਰਾਹ ਹੀ ਦੱਸ ਦਿਓ ਕਿੱਧਰ ਜਾਣਾ। ਨਾ ਭਾਅ ਜੀ ਬੇਬੇ ਜੀ ਨਹੀਂ ਦੱਸਦੇ ਇਹ ਚਾਚੇ ਨੂੰ ਪੁੱਛਦੇ ਹਾਂ। ਚਾਚਾ ਅੱਗੋਂ ਗਲੀ ਕਿੱਧਰ ਜਾਂਦੀ ਹੈ ਰਾਹ ਭੁੱਲ ਗਏ ਹਾਂ ਅਤੇ ਸਾਹ ਵੀ ਚੜ ਗਿਆ ਕਿੱਧਰ ਜਾਣਾ ਹੁਣ ਪੁਰਾਣਾ ਕਿਲ੍ਹਾ ਵੇਖਣ ਜਾਣਾ ਕੋਈ ਰਾਹ ਦੱਸ ਦਿਓ। ਨਹੀਂ ਚਾਚਾ ਵੀ ਕੋਈ ਬਹੁਤ ਧਿਆਨ ਨਹੀਂ ਦੇ ਰਿਹਾ ਸੋ ਆਪ ਹੀ ਰਾਹ ਲੱਭਣਾ ਪੈਣਾ ਜਨਾਬ। ਇਹ ਟੋਟਲ ਕਹਾਣੀ ਹੈ ਅਤੇ ਕੁਝ ਨਾ ਕੁਝ ਕਰ ਲਾਂਗੇ। ਹਾਂਜੀ ਫਾਰਮੂਲਾ 1 ਰੇਸਿੰਗ ਦੀ ਆਵਾਜ਼ ਪਿੱਛੇ ਆ ਰਹੀ ਹੋਏਗੀ। ਸੜਕ ਬੜੀ ਦੂਰ ਹੈ ਪਰ ਗੱਡੀਆਂ ਬੜੀਆਂ ਤੇਜ਼ ਨੇ ਕਿ ਉਹਨਾਂ ਦਾ ਚੀਕ ਚਿਹਾੜਾ ਮੇਰੇ ਕੈਮਰੇ 'ਚ ਤੁਹਾਨੂੰ ਆਉਂਦਾ ਹੋਵੇਗਾ। ਸ਼ੁਰਲ ਸ਼ੁਰਲ ਦੀਆਂ ਆਵਾਜ਼ਾਂ ਅਤੇ ਇਹ ਉੱਚੀਆਂ ਨੀਵੀਆਂ ਗਲੀਆਂ। ਇਹ ਵੇਖੋ ਜੀ ਇਹ ਕਿੱਡਾ ਸੋਹਣਾ ਸਟੈਚੂ ਹੈ। ਇਹ ਕਿਤੇ ਸਾਡੇ ਵਾਲੇ ਪਾਸੇ ਹੁੰਦਾ ਤਾਂ ਥੋੜ੍ਹੇ ਲੈ ਕੇ ਲੋਕਾਂ ਪਹੁੰਚ ਜਾਣਾ ਸੀ ਕਿ ਬਈ ਬੁੱਤ ਛਿੱਕਣਾ ਸੀ ਭੰਨ ਭੁੰਨ ਦਿਓ ਹਾਲਾਂਕਿ ਮੁਸਲਿਮ ਮੁਲਕ ਇਹ ਵੀ ਹੈਗਾ। ਅਤੇ ਇਹ ਵੇਖੋ ਸਾਫ਼ ਸੁਥਰਾਈ ਅਤੇ ਰੌਣਕਾਂ ਸਾਰੀਆਂ ਹੀ ਔਰ ਉਹ ਗ੍ਰਾਂਡ ਪ੍ਰੀ ਦੀ ਜਿਹੜੀ ਗੱਡੀ ਹੈ ਉਹ ਸ਼ੁਰਲ ਸ਼ੁਰਲ ਕਰਕੇ ਲੰਘਦੀ ਹੈ ਅਤੇ ਤਾਂ ਬਹੁਤ ਜ਼ਿਆਦਾ ਸ਼ੋਰ ਆਉਂਦਾ। ਲੇਕਿਨ ਕਾਫੀ ਵਧੀਆ ਮੌਸਮ ਹੈ ਕਾਫੀ ਵਧੀਆ ਸਿਲਸਿਲਾਕਾਰ ਚੱਲਦਾ ਪਿਆ। ਹਰ ਸ਼ੈ ਕੈਪਚਰ ਨਹੀਂ ਕੀਤੀ ਜਾ ਸਕਦੀ ਵੀਡੀਓ ਬੜੀ ਲੰਮੀ ਹੋ ਜਾਏਗੀ। ਦਿਲ ਤਾਂ ਬੜਾ ਕਰਦਾ ਕਈ ਚੀਜ਼ਾਂ ਮੈਂ ਛੱਡ ਵੀ ਦਿੱਤੀਆਂ ਨੇ ਪਰ ਫਿਰ ਵੀ ਜਦੋਂ ਇੰਝ ਦੀ ਖੁੱਲ੍ਹੀ ਗਲੀ ਹੁੰਦੀ ਹੈ ਜਾਂ ਕੋਈ ਬਹੁਤ ਏਨਸ਼ੀਅੰਟ ਹੁੰਦੀ ਹੈ ਤਾਂ ਦਿਲ ਕਰਦਾ ਕੈਮਰਾ ਖੋਲ੍ਹ ਲਿਆ ਜਾਏ। ਹੁਣ ਅੱਗੇ ਗੁਲਾਬਾਂ ਦੇ ਫੁੱਲ ਹੀ ਫੁੱਲ ਨੇ ਅਤੇ ਲੋਕ ਬਹਿ ਕੇ ਰੋਟੀ ਛੋਟੀ ਖਾ ਰਹੇ ਨੇ। ਇਹ ਵੀ ਵਧੀਆ ਮੰਜ਼ਰ ਨਜ਼ਰ ਆ ਰਿਹਾ ਕੈਮਰੇ 'ਚ ਸ਼ਾਇਦ ਉਂਝ ਦਾ ਨਜ਼ਰ ਨਾ ਆਉਂਦਾ ਹੋਵੇ। ਸਾਹਮਣੇ ਕੰਧ ਜਿਹੜੀ ਹੈ ਵੀ ਪੁਰਾਣੇ ਕਿਲ੍ਹੇ ਦੀ ਗਈ ਹੈ। ਹੁਣ ਅੱਗੋਂ ਜਾ ਕੇ ਵੇਖਦੇ ਹਾਂ ਕਿਲ੍ਹਾ ਕਿਸ ਤਰ੍ਹਾਂ ਲੱਭ ਸਕਣਾ ਮੈਂ ਅਤੇ ਕਿਸ ਤਰ੍ਹਾਂ ਪਤਾ ਨਹੀਂ ਆ ਕਿਲ੍ਹੇ ਦੀ ਕੰਧ ਦੇ ਕਿ ਬਾਹਰਲੀ ਕੰਧ ਦੇ ਜਿਹੜੀ ਵਾਲ ਸਿਟੀ ਵਾਲੀ ਹੁੰਦੀ ਹੈ। ਸੋ ਵੇਖੋ ਕਿਤੇ ਪਹੁੰਚਣਾ ਵਾ ਅਤੇ ਫਿਰ ਅੱਗੋਂ ਆਉਣਾ।
ਲੋਕਲ ਇਜ਼ਰੀ ਮੇਰੇ ਨਾਲ ਹੈ ਔਰ ਜਿੰਜ ਕਿੰਜ ਵੀ ਦੋ ਲਫ਼ਜ਼ ਸਿੱਖ ਸਿਖਾ ਲਏ ਨੇ ਅਤੇ ਹੁਣ ਉਹ ਦੱਸਣਗੇ ਤੁਹਾਨੂੰ ਕਿ ਕੀ ਕਹਿਣਾ ਚਾਹ ਰਹੇ ਨੇ ਸਿੱਖ ਆਓ ਅਜ਼ਰਬਾਈਜਾਨ ਦੇਖੋ ਜੈ ਮੈਂ ਤੁਹਾਨੂੰ ਅਜ਼ਰਬਾਈਜਾਨ ਯਾਦ ਕੀਤੀ ਬਸ ਠੀਕ ਹੈ ਇਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਮੈਂ ਅਜ਼ਰਬਾਈਜਾਨ ਹੀ ਲੱਗਣਾ ਅਤੇ ਤਾਂ ਵੀ ਇਹਨਾਂ ਦਾ ਧੰਨਵਾਦ ਦੇ ਦਿੰਦੇ ਮਿਹਰਬਾਨੀ ਬਾਏ ਬਾਏ।